गबरू.com वेख रहे सारे दर्शकों नूं गबरू वालों एंटरटेनमेंट का देसी पंच है जी। तो गबरू.com के स्पैशल एपीसोड के जिते खाते हैं पीते हैं तो गल्ला मारते हैं। अज साडे नाल ने बहुत ही खास बहुत ही क्यूट सरदार जी जिहड़ी कुड़ियां दे एक बारी कहे ते आ जांदे हैं। सुनो सरदार जी कुड़ी कहिंदी है तो सरदार जी हाजिर हो जांदे हैं। अज देखदे हैं साडे बुलाण ते मोटे जे बंदे दे बुलाण ते सरदार जी आंदे भी हैं कि नहीं। सुनो सरदार जी, सरदार जी सुनो। हाँ जी हाँ जी हाँ जी, सत श्री अकाल जी। गबरू दा ढाबा देख रहे सारे श्रोतियां नूं जी आया। एक बार जोरदार तालियां भाजी। हाँ जी ताली। मेहताब वीर जी इन द हाउस भाजी, पहला बहुत बहुत मुबारक थोड़े नवे सॉन्ग लई। बिल्कुल, थैंक यू सो मच वीरे, थैंक यू जी। तुसीं सारे ने इन्ना ज़्यादा प्यार दिता हम हमा के तुसीं शेयर करी जाने हो। सब तो वड्डी चीज़ हुंदी आ कि जो कलाकार का गाना शेयर किया जाता है। वधिया जी, थैंक यू सो मच। गाने ते बोल ही इन्ने सोहणे ने कहिंदे सुनो सरदार जी। हाँ जी हाँ जी, कुड़ियां दा फेवरेट लाइन इही है सुनो सरदार जी, सुनो सरदार जी। हाँ जी, ओह चीज़ अपने दिमाग च हिट करदी है जदों सुणदे आ। गल मेरे मन च आ रही है, सरदार जी सिर्फ सुनदे ही है या कुछ खांदे पींदे भी है? वैसे तो मैं जिम जाना तो मैनू मना किया हुआ, ट्रेनर कहता भी तुसी कोई ज़्यादा फैट वाली चीज़ खानी नहीं, पर हुण पता नहीं तुसी की लैके आए हो। लेट्स चेक, मैनू देख के थोड़ा लग रहा होना भी चीज़ा तो सारिया फैट वाली ही होनी है। हाँ जी हाँ जी, दिस रहा वो तो मैं पता लग ही गया तेरे हाव भाव दे। आए रसगुल्ले भी आ गए नाल। हाँ रसगुल्ले आए, रसगुल्ले तो देखो जी शान है साड़ी। क्या बात है, रसगुल्ले नाल तां टोर बनदी है। रसगुल्ले साड़ी शान है, ताई साडा ढिड कलकत्ते नूं जा रहा ते इहदे ते कोई कंट्रोल नहीं ते सोहणे लग रहे वैसे, वधिया जच रहे हो। आ ढिड शान है भाजी, आ देखो आ क्या बात है, मटक मटक पैंदा ना जदों आया, चीज़ चंगी लगदी है। थैंक यू। इहदा राज मैं दसदा भाजी तुहानूं, साडा इहदा ढिड है ना इहदा राज है परांठे। अच्छा जी, इह मैं स्पैशल परांठे थोड़े लई लैके आया। मैं कहा भाजी आलू की परांठे है दाल वधिया वीरा, मेरे नाँ दी वीरा खाऊगा, परौंठे भी खाऊगा, दाल भी खाऊगा, क्योंकि मैं दस्या कि मैं जिम जाना भाजी। पनीर भी है साडे कोल, पनीर तुसी खा सकदे हो, पनीर खा सकदे आ ते जरूर आपां हाथ बनावांगे। एक बारी स्टार्ट करो भाजी, फिर आपां गल्लां बातां शुरू करदे आ। तुसी हो जो परौंठे दे दुआले, मैं इधर देखदा। मैं रसगुल्ले मिठाई तां मेरी हमेशा तो फेवरेट रही है, इह सारे नूं पता है। हां जी, थैंक यू सो मच, इन्ना वधिया। कित्थों आया पनीर है वैसे? पनीर आया डेयरी तो। कोई स्पैशल आए? स्पैशल जी खा के देखो, तुहानूं स्वाद लगेगा बहुत ज्यादा। ਗੱਲਾਂ ਬਾਤਾਂ ਵੀ ਆਪਾਂ ਸਵਾਦ ਸਵਾਦ ਆ ਵਧੀਆ ਵਧੀਆ ਗੱਲਬਾਤ ਵਧੀਆ ਨਾ ਭਾਜੀ। ਹੋਰ ਦੱਸੋ, ਤੁਹਾਡਾ ਨਵਾਂ ਗੀਤ ਆਇਆ ਸੁਣੋ ਸਰਦਾਰ ਜੀ, ਪੂਰੀ ਹਾਈਪ ਹੈ, ਮਿਲੀਅਨਸ 'ਚ ਵਿਊਜ਼ ਹੋ ਗਏ ਨੇ ਗਾਣੇ ਦੇ, ਹੈ ਨਾ? ਇੰਨੀ ਛੇਤੀ ਮਤਲਬ ਕਿੱਦਾਂ ਦਾ ਫੀਲ ਕਰਦੇ ਹੋ ਤੁਸੀਂ? ਫੀਲਿੰਗ ਘੈਂਟ ਹੈ ਜੀ, ਫੀਲਿੰਗ ਬਹੁਤ ਸੋਹਣੀ ਆ ਅਤੇ ਵਧੀਆ ਅਤੇ ਦਿਲ ਨੂੰ ਖੁਸ਼ੀ ਆ ਕਿ ਜਿਹੜੀ ਵੀ ਚੀਜ਼ ਆਪਾਂ ਤਿਆਰ ਕਰਦੇ ਹਾਂ ਸਾਡੇ ਫੈਨ ਸਾਨੂੰ ਪਿਆਰ ਕਰਨ ਦੇ ਨਾਲ ਨਾਲ ਉਹ ਚੀਜ਼ਾਂ ਸ਼ੇਅਰ ਵੀ ਕਰਦੇ ਆ, ਉਹ ਚੀਜ਼ਾਂ ਅੱਗੇ ਭੇਜਦੇ ਵੀ ਆ। ਆਪਣੇ ਜਿਹੜੀ ਇੱਕ ਕੁੜੀ ਆ ਆਪਣੇ ਫਰੈਂਡ ਨੂੰ ਭੇਜੂਗੀ ਜਾਂ ਆਪਣੇ ਬੋਏਫ੍ਰੈਂਡ ਨੂੰ ਭੇਜੂਗੀ। ਪਤਾ ਇੱਕ ਵਾਰੀ ਸਾਨੂੰ ਕੋਈ ਨਹੀਂ ਭੇਜਦੀ ਯਾਰ, ਮੈਂ ਤੁਸੀਂ ਆਪ ਹੀ ਨੇ ਮੈਨੂੰ ਵੀ ਕੁੜੀ ਡੈਡੀਕੇਟ ਕਰੋ, ਮੈਨੂੰ ਕੋਈ ਨਹੀਂ ਡੈਡੀਕੇਟ ਕਰਦੀ। ਤੁਸੀਂ ਇੱਥੇ ਬਿਜ਼ੀ ਰਹਿੰਦੇ ਹੋ ਨਾ ਗੱਭਰੂ ਦੇ ਢਾਬੇ ਦੇ ਵਿੱਚ, ਤਾਂ ਕਰਕੇ ਕਲਾਕਾਰ ਤੁਹਾਡੇ ਕੋਲ ਆਪ ਆ ਜਾਂਦੇ ਆ, ਫਿਰ ਤੁਹਾਨੂੰ ਲੋੜ ਹੀ ਨਹੀਂ ਪੈਂਦੀ ਕਿਸੇ ਕੋਲ ਜਾਣ ਦੀ। ਜਦੋਂ ਤੁਹਾਡਾ ਸੌਂਗ ਆਇਆ ਸੀ ਭਾਜੀ, ਮੈਂ ਕਿਹਾ ਚਲੋ ਕੋਈ ਕੁੜੀਆਂ ਕੜੀਆਂ ਸਾਨੂੰ ਵੀ ਡੈਡੀਕੇਟ ਕਰਨਗੀਆਂ। ਨਹੀਂ ਨਹੀਂ, ਮੈਂ ਤੁਹਾਨੂੰ ਸਾਰਿਆਂ ਨੇ ਗੱਲ ਦੱਸਦਾ, ਮੈਂ ਹੁਣੇ ਭਾਜੀ ਦੇ ਨਾਲ ਬੈਠਾ ਸੀ, ਭਾਜੀ ਆਪਣਾ ਫੋਨ ਚੈੱਕ ਕਰੋ ਸੀ, ਕੁੜੀਆਂ ਦੇ ਮੈਸੇਜ ਲਾਈਨ 'ਤੇ ਆਏ, ਮਤਲਬ ਇੰਨੀ ਫੈਨ ਫੋਲੋਇੰਗ ਵਿੱਚ, ਇਹ ਕਿਊਟਨੈਸ ਕਿੱਥੋਂ ਲੈ ਕੇ ਆਏ ਤੁਸੀਂ? ਨਹੀਂ ਨਹੀਂ, ਚਲੋ ਮੈਂ ਵੀਰਾ ਮਜ਼ਾਕ ਕਰਦਾ, ਚਲੋ ਫਿਰ ਵੀ ਮੈਂ ਕਹਿੰਦਾ ਵੀ ਨਹੀਂ ਮਜ਼ਾਕ ਨਹੀਂ ਕਰਦਾ, ਮੈਂ ਸੱਚੀ ਦੇਖਿਆ ਆਪ, ਮੈਂ ਤੁਸੀਂ ਫੋਨ ਯੂਜ਼ ਕਰ ਰਹੇ ਸੀ ਅਤੇ ਕੁੜੀਆਂ ਦੇ ਉਹ ਸੁਣੋ ਸਰਦਾਰ ਜੀ ਦੀ ਵੀਡੀਓ ਭੇਜੀ, ਕਿਉਂਕਿ ਮੇਰੇ ਗਾਣੇ ਮੋਸਟਲੀ ਜ਼ਿਆਦਾ ਕੁੜੀਆਂ ਦੇ ਲਈ ਹੁੰਦੇ ਆ, ਉਹਨਾਂ ਦੇ ਹੱਕ 'ਚ ਹੁੰਦੇ ਆ ਗਾਣੇ, ਸੋ ਇਹ ਵੀ ਗਾਣਾ ਵੀ ਕੁੜੀ ਵੱਲੋਂ ਹੈ ਨਾ, ਵੀ ਭੁੱਖੀਆਂ ਪਿਆਰ ਦੀ ਸੁਣੋ ਸਰਦਾਰ ਜੀ, ਹੋਰ ਕਿਹੜਾ ਜੱਟੀ ਤੁਹਾਡੀ ਜਾਨ ਮੰਗਦੀ। ਸਹੀ ਗੱਲ ਹੈ, ਭੁੱਖ ਤਾਂ ਚੀਜ਼ ਇੱਦਾਂ ਦੀ ਹੈ ਭਾਜੀ, ਕੰਟਰੋਲ ਨਹੀਂ ਹੁੰਦੀ। ਮੈਂ ਭੁੱਖੀ ਕਿਹਾ ਤੇ ਬਾਈ ਨੂੰ ਉਸੇ ਟਾਈਮ ਭੁੱਖ ਲੱਗ ਗਈ, ਹੈ ਨਾ? ਸੋ ਇਹ ਚੀਜ਼ਾਂ ਦਾ, ਇਸ ਚੀਜ਼ ਦਾ ਰਾਜ ਹੈ ਜੀ, ਇਹ ਜਿਹੜੀ ਚੀਜ਼ ਨਾਲ ਨਾਲ ਚੱਲ ਰਹੀ ਹੈ ਅਤੇ ਇਹ ਤੁਹਾਡੀ ਮੈਂਟੇਨ ਕਰਕੇ ਰੱਖਿਆ ਹੈ, ਇਹ ਚੀਜ਼ ਮੈਂਟੇਨ ਆ। ਸੋ ਆਪਾਂ ਗੱਲ ਕਰਦੇ ਸੀ ਸੁਣੋ ਸਰਦਾਰ ਜੀ ਦੀ, ਅਤੇ ਯੂਟਿਊਬ 'ਤੇ ਬਹੁਤ ਸੋਹਣਾ ਪਿਆਰ ਮਿਲ ਰਿਹਾ ਅਤੇ ਟੀਵੀ ਚੈਨਲਸ 'ਤੇ ਗਾਣਾ ਚੱਲ ਰਿਹਾ, ਸੋ ਉੱਥੋਂ ਹੀ ਇਹ ਮੈਸੇਜ ਆ ਰਿਹਾ ਸਾਰੇ ਉਹ ਚੀਜ਼ ਦੇਖ ਕੇ। ਹਾਂ, ਤੇ ਕੁੜੀਆਂ ਆਈ ਲਵ ਯੂ ਵੀ ਕਰਦੀਆਂ ਹੋਣੀਆਂ ਵੀਰੇ? ਕਰ ਕਿੱਦਾਂ ਮੈਨੇਜ ਕਰਦੇ ਹੋ ਕੁੜੀਆਂ ਦੇ ਪਿਆਰ ਨੂੰ, ਜਿਹੜੀ ਕੁੜੀਆਂ ਭੁੱਖੀਆਂ ਸੱਚੀ ਪਿਆਰ ਦੀ? ਐ ਵੀ ਮੈਂ ਤਾਂ ਆਪ ਵੇਖ ਕੇ ਇੰਨੇ ਸੋਹਣੇ ਕਿਊਟ ਜੇ ਬੰਦੇ ਆ। ਮੈਂ ਸੱਚੀ ਆਪਣੇ ਜਿੰਨੇ ਵੀ ਕੁੜੀਆਂ ਫੈਨਸ ਆ, ਮੁੰਡੇ ਫੈਨਸ ਆ, ਮੇਰੇ ਛੋਟੇ ਬੱਚੇ, ਮੈਂ ਸਾਰਿਆਂ ਨੂੰ ਸੱਚੀ ਦਿਲੋਂ ਪਿਆਰ ਕਰਦਾ, ਕਿਉਂਕਿ ਉਹ ਮੈਨੂੰ ਇੰਨਾ ਪਿਆਰ ਕਰਦੇ ਆ ਤੇ ਮੈਂ ਉਸ ਤੋਂ ਵੀ ਜ਼ਿਆਦਾ ਉਹਨਾਂ ਨੂੰ ਪਿਆਰ ਕਰਦਾ। ਬਿਲਕੁਲ ਸਹੀ ਭਾਜੀ। ਤੁਸੀਂ ਕੁੜੀਆਂ ਦੇ ਪੱਖੋਂ ਗਾਣਾ ਬਹੁਤ ਜੀ, ਹੈ ਨਾ? ਮਤਲਬ ਕੁੜੀਆਂ ਵੱਲੋਂ ਤੁਸੀਂ ਬਹੁਤ ਜ਼ਿਆਦਾ ਡੈਡੀਕੇਟਡ ਸੌਂਗਸ ਗਾਉਂਦੇ ਹੋ, ਇਹਦਾ ਰਾਜ ਕੀ ਹੈ? ਸ਼ੁਰੂਆਤ ਤੋਂ ਹੀ ਸੋਚਿਆ ਹੋਇਆ ਸੀ? ਹਾਂ, ਮੈਨੂੰ ਲੱਗਦਾ ਕਿ ਜਿੱਦਾਂ ਮੇਰਾ ਸਟਾਈਲ ਹੈ ਗਾਉਣ ਦਾ, ਅਤੇ ਮੈਂ ਰੋਮੈਂਟਿਕ ਜ਼ਿਆਦਾ ਗਾਉਂਦਾ, ਰੋਮੈਂਟਿਕ ਹੋ ਗਿਆ, ਸੈਡ ਹੋ ਗਿਆ, ਜਿਵੇਂ ਮੇਰੇ ਪੁਰਾਣੇ ਗੀਤ ਤੁਸੀਂ ਮੈਂ ਕਿੰਨੇ ਪ੍ਰਪੋਜ਼ ਮੋੜ 'ਤੇ, ਇੱਕ ਉਹਦੇ ਕਰਕੇ ਝੱਟ ਆਖ ਦੇਣਾ ਤੋੜ ਦੇਣੀ ਯਾਰੀ, ਉੱਥੇ ਵੀ ਮੈਂ ਹਾਰ ਜਾਂਦੀ ਹਾਂ, ਸੋ ਮੁੰਡਾ ਚੇਤੇ ਕਰਦਾ, ਅਲੜੇ ਪਹਿਲੀ ਉਮਰ ਦੀ ਯਾਰੀ, ਸੋ ਇਹ ਚੀਜ਼ਾਂ ਮੇਰੇ ਮੈਨੂੰ ਲੱਗਦਾ ਕਿ ਮੇਰੇ ਟੱਚ ਦੀਆਂ, ਸੋ ਤਾਂ ਕਰਕੇ ਮੈਂ ਇਹਨਾਂ ਚੀਜ਼ਾਂ ਦੇ ਵਿੱਚ ਹੀ ਇਨਵੋਲਵ ਰਹਿਣਾ ਚਾਹੁੰਦਾ। ਇੱਕ ਵਾਰ ਤੁਸੀਂ ਜ਼ਿਕਰ ਕਰ ਹੀ ਦਿੱਤਾ ਹੈ, ਪਹਿਲਾਂ ਮਿੱਠਾ ਖਾ ਕੇ ਮਿੱਠੀਆਂ ਮਿੱਠੀਆਂ ਗੱਲਾਂ, ਹੈ ਨਾ ਭਾਈ? ਹਾਂਜੀ ਹਾਂਜੀ। ਹਾਰ ਜਾਂਦੀ ਹਾਂ ਜੀ,
ਕਹਿੰਦੇ ਇੰਨਾ ਜ਼ਿਆਦਾ ਫੇਮਸ ਮਤਲਬ ਸਾਰਿਆਂ ਦੀ ਜ਼ਬਾਨ ਤੇ ਸੀਗਾ ਗਾਣਾ ਇੱਕ ਵਾਰੀ ਤੁਸੀਂ ਸੁਣਾ ਕੇ ਦਿਖਾਓ ਹਾਂਜੀ ਹਾਂਜੀ ਸਾਰਿਆਂ ਨੂੰ ਸੁਣਾਉਂਦੇ ਹਾਂ ਅਤੇ ਉਸ ਗੀਤ ਨੂੰ ਅੱਜ ਵੀ 2 ਸਾਲ ਹੋ ਗਏ ਪਰ ਫਿਰ ਵੀ ਸਾਰਿਆਂ ਨੂੰ ਯਾਦ ਆ ਕਿਉਂਕਿ ਚੰਗੀ ਚੀਜ਼ ਨੂੰ ਆਲਵੇਜ਼ ਤੁਸੀਂ ਦਿਲ ਦੇ ਵਿੱਚ ਬਿਠਾ ਕੇ ਰੱਖਦੇ ਹੋ ਕਈ ਵਾਰੀ ਸੋਚਾਂ ਐਵੇਂ ਕਾਹਦਾ ਪਿਆਰ ਹੋ ਗਿਆ ਹੋਇਆ ਵੀ ਤਾਂ ਹੋਇਆ ਇੰਨਾ ਜ਼ਿਆਦਾ ਪਿਆਰ ਹੋ ਗਿਆ ਉਹਦੇ ਬਿਨਾਂ ਰਹਿਣਾ ਲੱਗੇ ਬੜਾ ਔਖਾ ਮੈਂ ਚੁੱਪ ਰਹਿ ਕੇ ਸਾਰ ਜਾਨੀ ਹਾਂ ਝੱਟ ਆਖ ਦੇਣ ਤੋੜ ਦੇਣੀ ਯਾਰੀ ਉੱਥੇ ਫਿਰ ਮੈਂ ਹਾਰ ਜਾਨੀ ਹਾਂ ਵਾਹ ਭਾਜੀ ਵਾਹ ਜਦੋਂ ਤੁਸੀਂ ਗਾਣਾ ਗਾ ਰਹੇ ਸੀ ਹੋਰ ਮੁੰਡਿਆਂ ਦੇ ਦਿਲ 'ਚ ਨਾ ਕੁੜੀ ਦੀ ਯਾਦ ਆਉਂਦੀ ਵੀ ਹਾਂ ਕੁੜੀ ਬਿਨਾਂ ਮੈਂ ਰਹਿ ਨਹੀਂ ਸਕਦਾ ਮੈਨੂੰ ਲੱਗਿਆ ਜਿੱਦਾਂ ਇਹ ਗਾਣਾ ਮੈਂ ਡੈਡੀਕੇਟ ਕਰ ਰਿਹਾ ਖਾਣੇ ਨੂੰ ਇਹਦੇ ਬਿਨਾਂ ਮੈਂ ਰਹਿਣਾ ਬੜਾ ਔਖਾ ਹੈ ਮੇਰੇ ਲਈ ਜਦੋਂ ਮੈਂ ਗਾਉਂਦੇ ਗਾਉਂਦੇ ਵਿੱਚ ਹੱਸਿਆ ਸੀ ਮੈਨੂੰ ਪਤਾ ਸੀਗਾ ਕਿ ਅੱਧਾ ਧਿਆਨ ਪਰੌਂਠਿਆਂ 'ਚ ਅੱਧਾ ਉੱਧਰ ਦਾਲ ਤੇ ਵੀ ਹੈ ਹਾਂ ਪਨੀਰ ਤੇ ਤਾਂ ਨੀ ਗਾ ਕਿਉਂਕਿ ਪਨੀਰ ਜਿਮ ਵਾਲਿਆਂ ਵਾਸਤੇ ਆ ਨਾ ਇਹ ਤਾਂ ਤੁਸੀਂ ਇੱਧਰ ਦੇਖ ਨਹੀਂ ਰਹੇ ਕਿਉਂਕਿ ਮਤਲਬ ਤਾਂ ਨੀ ਨਾ ਜਿਮ ਤੁਸੀਂ ਜਾਂਦੇ ਹੋ ਰੈਗੂਲਰ ਰੋਜ਼ ਹਾਂਜੀ ਕੋਸ਼ਿਸ਼ ਕਰਦਾ ਕਿ ਰੋਜ਼ ਜਾਇਆ ਜਾਏ ਤੇ ਥੋੜ੍ਹਾ ਜਿਹਾ ਫਿੱਟ ਰਹਿਣਾ ਵੀ ਆਪਣੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਤੁਸੀਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ ਫਿੱਟ ਫੁੱਟ ਤਾਂ ਚਲੋ ਹੋ ਹੀ ਜਾਂਦਾ ਬੰਦਾ ਕੋਈ ਚੱਕਰ ਨਹੀਂ ਮੇਨ ਚੀਜ਼ ਹੁੰਦੀ ਹੈ ਬੰਦਾ ਖਾਂਦਾ ਪੀਂਦਾ ਰਹੇ ਹੈਲਥ ਨਹੀਂ ਤੁਹਾਡੇ ਲਈ ਜ਼ਰੂਰੀ ਹੈ ਵੀ ਤੁਸੀਂ ਖਾਂਦੇ ਪੀਂਦੇ ਰਹੋ ਸਾਡੇ ਲਈ ਜ਼ਰੂਰੀ ਹੈ ਕਿ ਆਪਾਂ ਫਿੱਟ ਰਹੀਏ ਇਹ ਵੀ ਗੱਲ ਬਿਲਕੁਲ ਸਹੀ ਕਹੀ ਹੈ ਭਾਜੀ ਨੇ ਭਾਜੀ ਤੁਸੀਂ ਕਰਨਾਲ ਤੋਂ ਬਿਲੋਂਗ ਕਰਦੇ ਹੋ ਹਾਂਜੀ ਹਾਂਜੀ ਮੇਰਾ ਸ਼ਹਿਰ ਕਰਨਾਲ ਆ ਹਰਿਆਣੇ 'ਚ ਤੇ ਉੱਥੇ ਮੈਂ ਪੜ੍ਹਿਆ ਪਲੱਸ ਟੂ ਮੈਂ ਉੱਥੇ ਕੀਤੀ ਆ ਪਲੱਸ ਟੂ ਉੱਥੋਂ ਕੀਤੀ ਹੈ ਹਾਂਜੀ ਹਾਂਜੀ ਕਰਸ਼ ਕਰੁਸ਼ ਕੋਈ ਕੁੜੀਆਂ ਮਤਲਬ ਦੇਖੋ ਬੰਦਾ ਜਵਾਨ ਹੁੰਦਾ ਬੰਦੇ ਦੇ ਕਰਸ਼ ਤਾਂ ਹੁੰਦੀਆਂ ਤੁਹਾਡਾ ਕੀ ਕੋਈ ਕਰਸ਼ ਸੀ ਉਦੋਂ ਆਪਾਂ ਬੱਚੇ ਸੀ 12ਵੀਂ 'ਚ ਬੱਚੇ ਸੀ ਆਪਾਂ ਤਾਂ ਮੈਂ ਛੋਟਾ ਬੱਚਾ ਥਾ ਤੇ ਉਦੋਂ ਬਸ ਧਿਆਨ ਸੀਗਾ ਬੜੀ ਸ਼ਰਾਰਤ ਕਰਦਾ ਸੀ ਸ਼ਰਾਰਤ ਵੀ ਕਰਦਾ ਸਾ ਤੇ ਪਰ ਨਾਲ ਨਾਲ ਸਾਡਾ ਧਿਆਨ ਜ਼ਿਆਦਾ ਸੀਗਾ ਕਿ ਗਾਣਿਆਂ ਵੱਲ ਮੇਰਾ ਹਰ ਟਾਈਮ ਹੀ ਫੋਕਸ ਰਹਿੰਦਾ ਸੀ ਬਸ ਗਾਣਾ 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 ਘਰੇ ਜਾਣਾ ਤਾਂ ਗਾਣਾ ਸਕੂਲ ਜਾਣਾ ਤਾਂ ਗਾਣਾ ਮੈਂ ਉਦੋਂ ਪੀ ਜੀ ਰਹਿੰਦਾ ਹੁੰਦਾ ਸੀ ਨਾ ਜਿੱਦਾਂ ਹੋਸਟਲ ਪੀ ਜੀ ਹੁੰਦੇ ਆ ਨਾ ਉੱਥੇ ਮੈਂ ਰਹਿੰਦਾ ਸੀ ਅਤੇ ਸਾਡੇ ਗੁਆਂਢੀਆਂ ਨੂੰ ਵੀ ਪਤਾ ਸੀ ਵੀ ਇੱਥੇ ਮੁੰਡਾ ਇੱਕ ਗਾਉਂਦਾ ਕਿਉਂਕਿ ਆਦਤ ਹੁੰਦੀ ਨਾ ਜਿਹੜੇ ਕਲਾਕਾਰ ਦੇ ਕੀੜਾ ਹੁੰਦਾ ਨਾ ਤਾਂ ਫਿਰ ਉੱਚੀ ਉੱਚੀ ਗਾਉਂਦਾ ਕਈ ਵਾਰੀ ਰਾਤ ਨੂੰ ਬਾਥਰੂਮ 'ਚ ਵੀ ਗਾਉਂਦੇ ਬਾਥਰੂਮ 'ਚ ਵੀ ਗਾਉਂਦੇ ਸੀ ਸਕੂਲੋਂ ਆਏ ਨਾ ਫਿਰ ਕਈ ਵਾਰੀ ਸ਼ਾਮ ਨੂੰ ਜਦੋਂ ਨਹਾਉਣਾ ਨਹਾਉਣਾ ਤਾਂ ਉੱਚੀ ਉੱਚੀ ਕਲਾਕਾਰ ਆਦਤ ਹੁੰਦੀ ਹੈ ਨਾ ਉੱਚੀ ਉੱਚੀ ਗਾਣਾ ਸੋ ਹੋਰ ਚੀਜ਼ਾਂ ਲਾਜ਼ਮੀ ਆ ਯਾਰ ਉਹ ਤਾਂ ਹੁੰਦੀਆਂ ਹੀ ਆ ਹੈ ਨਾ ਜਦੋਂ ਫਿਰ ਪਤਾ ਨਹੀਂ ਨਾ ਹੁੰਦਾ ਵੀ ਸਾਨੂੰ ਕੋਈ ਦੇਖ ਰਿਹਾ ਜਾਂ ਕੋਈ ਸੁਣ ਰਿਹਾ ਆਪਦੇ ਆਪਾਂ ਆਪਣੇ ਆਪਣੇ ਮੂਡ 'ਚ ਹੁੰਦੇ ਹਾਂ ਤੋਂ ਅਤੇ ਭਾਅ ਜੀ ਤੁਸੀਂ ਹਰਿਆਣੇ ਤੋਂ ਬਿਲੋਂਗ ਕਰਦੇ ਹੋ ਹਰਿਆਣਵੀ ਤਾਂ ਪੂਰੀ ਆਉਂਦੀ ਹੋਣੀ ਉਹਨਾਂ ਨੇ ਨਾ ਮੈਨੂੰ ਆਉਂਦੀ ਨਹੀਂ ਮੈਂ ਜਿਹੜੀ ਨਹੀਂ ਆਪਾਂ ਇੱਦਾਂ ਕਰਦੇ ਹਾਂ ਅਗਲੇ 2-2.5 ਮਿੰਟ ਨਾ ਹਰਿਆਣਵੀ 'ਚ ਗੱਲ ਕਰਦੇ ਮੈਂ ਤੁਸੀਂ ਪੁੱਛਿਓ ਪਰ ਮੈਨੂੰ ਜਵਾਬ ਤਾਂ ਫਿਰ ਮੈਨੂੰ ਪੰਜਾਬੀ 'ਚ ਦੇਣਾ ਪਊਗਾ ਥੋੜ੍ਹੀ ਬਹੁਤ ਆਉਂਦੀ ਆ ਕਿਉਂਕਿ ਮੇਰੇ ਨਾਲ ਮੁੰਡੇ ਪੜ੍ਹਦੇ ਹੁੰਦੇ ਸੀ ਤਾਂ ਅਰੇ ਭਾਈ ਕੀ ਹਾਲ ਹੈ ਉਹਨੇ ਵੀ ਪੁੱਛਣਾ ਕਰਨਾ ਮੈਂ ਕਹਿਣਾ ਵੀ ਹਾਂਜੀ ਵਧੀਆ ਵੀ ਕਿਉਂਕਿ ਉਹਨਾਂ ਨੂੰ ਤਾਂ ਹੁਣ ਉਹਨਾਂ ਜਿਵੇਂ ਅਸੀਂ ਪੰਜਾਬੀ ਬੋਲਦੇ ਉਹਨਾਂ ਉਸੇ ਫੋਕਸ ਨਾਲ ਹਰਿਆਣਵੀ ਬੋਲਣੀ ਆ ਤਾਂ ਜੇ ਉਹਨਾਂ ਨੇ ਕਈ ਗਾਣੇ ਵੀ ਗਾਣੇ ਤਾਂ ਸਮਝ ਆਉਂਦੇ ਸੀ ਕਿਹੜਾ ਗਾਣਾ ਕੋਈ ਇੱਕ ਗਾਣਾ ਹਰਿਆਣਵੀ ਗਾਣਾ ਸੁਣਾ ਦਿਓ ਹਾਂ ਇੱਕ ਤਾਂ ਬੜਾ ਛੇਟਾ ਗਾਣਾ ਵੀ ਹਟ ਜਾ ਤਾਊ ਪਾਛੇ ਨੇ ਨਹੀਂ ਗਾ ਕੇ ਸੁਣਾਓ ਸਾਨੂੰ ਹਟ ਜਾ ਤਾਊ ਪਾਛੇ ਨੇ ਨਾਚਣ ਦੇ ਜੀ ਬਰਕੈ ਇੱਦਾਂ ਸੀਗਾ ਅਤੇ ਹੋਰ ਵੀ ਕਈ ਗਾਣੇ ਉਦੋਂ ਹੁੰਦੇ ਸੀ ਅਤੇ ਆਪਾਂ ਸੁਣਨੇ ਤਾਂ ਕਿਉਂਕਿ ਆਪਾਂ ਜ਼ਿਆਦਾ ਫੋਕਸ ਆਪਣਾ ਪੰਜਾਬੀ ਵੱਲ ਰਿਹਾ ਅਤੇ ਉਦੋਂ ਫਿਰ ਮੈਂ ਨਾਲ ਚੰਡੀਗੜ੍ਹ ਮੂਵ ਹੋ ਗਿਆ ਆਫਟਰ ਪਲੱਸ ਟੂ ਸੋ ਤਾਂ ਕਰਕੇ ਮੈਂ ਵੀ ਘੱਟ ਵਾਸਤਾ ਪਿਆ ਹੈ ਨਾ ਹਰਿਆਣਵੀ ਨਾਲ ਦੇਖੋ ਚੰਡੀਗੜ੍ਹ ਮੂਵ ਹੋ ਗਿਆ ਭਾਜੀ ਖਾਣਾ ਤਾਂ ਬਣਦਾ ਹੀ ਹੈ ਖਾਣਾ ਤਾਂ ਬਣਦਾ ਤੁਸੀਂ ਕਿਉਂ ਨਹੀਂ ਖਾ ਰਹੇ ਤੁਸੀਂ ਨਹੀਂ ਨਹੀਂ ਕੋਈ ਨਹੀਂ ਤੁਸੀਂ ਲੋ ਵੀਰੇ ਥੈਂਕ ਯੂ ਹਾਂਜੀ ਪਤਾ ਕੀ ਆ ਜਿੰਨੇ ਆਰਟਿਸਟ ਮੇਰੇ ਕੋਲ ਆਉਂਦੇ ਨਾ ਉਹ ਡਾਇਟ ਡੂਇਟ 'ਤੇ ਰਹਿੰਦੇ ਆ ਮੈਨੂੰ ਲੱਗਦਾ ਮੈਂ ਨਾ ਅਗਲੀ ਵਾਰੀ ਤੋਂ ਉਹ ਲਿਆਊਂਗਾ ਡਾਇਟ ਫੂਡ ਲਿਆ ਕਰੂੰਗਾ ਹਾਂ ਤੁਸੀਂ ਪਹਿਲਾਂ ਦੇਖ ਲਿਆ ਕਰੋ ਵੀ ਜੇ ਤਾਂ ਕੋਈ ਫਿੱਟ ਕਲਾਕਾਰ ਆ ਰਿਹਾ ਤਾਂ ਉਹਦੇ ਹਿਸਾਬ ਨਾਲ ਉਹਦੀ ਮੈਨੂੰ ਸਾਰੀ ਖਰਾਕ ਲੈ ਕੇ ਮੈਨੂੰ ਸਾਰੀ ਫਿੱਟ ਲੱਗਦੇ ਆ ਭਾਜੀ ਕਿਉਂਕਿ ਜਿੱਦਾਂ ਦਾ ਮੈਂ ਨਾ ਮੇਰੇ ਤੋਂ ਸਾਰੇ ਫਿੱਟ ਨੇ ਸਾਰੇ ਮੈਨੂੰ ਮੇਰੇ ਔਖਾ ਹੋ ਜਾਂਦਾ ਨਾ ਨਹੀਂ ਨਹੀਂ ਵਧੀਆ ਵਧੀਆ ਥੈਂਕ ਯੂ ਤੁਸੀਂ ਇੰਨਾ ਵਧੀਆ ਫੂਡ ਆਪ ਬਣਾਇਆ ਸੀ ਹਾਂਜੀ ਹਾਂਜੀ ਲੱਗ ਰਿਹਾ ਆਪ ਬਣਾਇਆ ਨਾ ਟੇਸਟ ਕਿੱਦਾਂ ਦਾ ਲੱਗਿਆ ਪਨੀਰ ਦਾ ਦੱਸੋ ਟੇਸਟ ਜਿੱਦਾਂ ਦਾ ਆਪ ਬਣਾਇਆ ਤਾਂ ਫਿਰ ਲੱਗ ਹੀ ਗਿਆ ਪਤਾ ਫਿਰ ਵਧੀਆ ਲੱਗਦਾ ਪੋਰ ਪੋਰ ਰਹੇ ਮੇਰੀ ਇਹਨਾਂ ਨੂੰ ਪਤਾ ਲੱਗਿਆ ਬੰਦਾ ਇਹ ਢਾਬੇ ਦੇ ਨਾਂ ਤੋਂ ਬਾਹਰੋਂ ਲਿਆਂਦਾ ਖਾਣਾ ਨਹੀਂ ਵਧੀਆ ਵਧੀਆ ਭਾਜੀ ਇੱਕ ਗੱਲ ਹੋਰ ਦੱਸੋ ਤੁਹਾਡੇ ਇੰਨੇ ਸਾਰੇ ਸੌਂਗਸ ਆਏ ਬੰਦੇ ਦਾ ਇੱਕ ਆਪਣਾ ਫੇਵਰਿਟ ਸੌਂਗ ਹੁੰਦਾ ਹਾਂਜੀ ਆਪਣੇ ਆਪ 'ਚ ਕਿਹੜਾ ਫੇਵਰਿਟ ਸੌਂਗ ਹੈ ਤੁਹਾਡਾ ਵੀਰੇ ਮੈਂ ਜ਼ਿਆਦਾ ਤਾਂ ਮੋਸਟਲੀ ਹਾਰ ਜਾਂਦੀ ਹਾਂ ਮੈਨੂੰ ਸੱਚੀ ਮੇਰੇ ਦਿਲ ਦੇ ਕਰੀਬ ਮੈਂ ਗਾਉਂਦਾ ਹਾਂ ਸੋ ਉਸ ਤੋਂ ਬਾਅਦ ਮੇਰਾ ਗਾਣਾ ਮੈਨੂੰ ਜਿਹੜਾ ਚੰਗਾ ਲੱਗਦਾ ਆਪ ਉਹ ਹੈਗਾ ਆਪਣੀ ਬਨਾਲਾ ਆਪਣੀ ਜਿਹੜਾ ਮੇਰਾ ਵੈਲੈਂਟਾਈਨ ਤੇ ਹਾਂਜੀ ਉਹ ਵੈਲੈਂਟਾਈਨ ਤੇ ਆਇਆ ਸੀ ਗਾਣਾ ਤੇ ਇੰਨਾ ਜ਼ਿਆਦਾ ਡੈਡੀਕੇਟ ਹੋਇਆ ਸੀ ਮੈਨੂੰ ਲੱਗਦਾ ਤੁਸੀਂ ਬੜੇ ਪਲੈਨਡ ਚੱਲਦੇ ਹੋ ਹੈ ਨਾ ਗਾਣੇ ਜਿੱਦਾਂ ਦੇ ਗਾਣੇ ਉਦਾਂ ਦੇ ਮੌਸਮ ਦੇ ਵਿੱਚ ਕਰਦੇ ਤੇ ਤਾਂ ਕਿ ਸ਼ੇਅਰਿੰਗ ਜ਼ਿਆਦਾ ਨਹੀਂ ਹਾਂ ਫੈਨਸ ਫੈਨਸ ਡਬਲ ਸ਼ੇਅਰ ਕਰ ਦਿੰਦੇ ਆ ਫਿਰ ਨਹੀਂ ਉਹ ਵਧੀਆ ਹੁੰਦਾ ਜਿਹੜੇ ਮੌਕੇ ਤੇ ਤੁਸੀਂ ਚੀਜ਼ ਕੱਢਦੇ ਹੋ ਤਾਂ ਫਿਰ ਆਬਵੀਅਸਲੀ ਜ਼ਿਆਦਾ ਪਸੰਦ ਕੀਤੀ ਜਾਊਗੀ ਕੋਈ ਸ਼ੱਕ ਨਹੀਂ ਵਿੱਚ ਨਾ ਮੈਨੂੰ ਪਿਆਰ ਬੜਾ ਕਰਦਾ ਪਰ ਕਿਹੜੀ ਗੱਲੋਂ ਮੇਰਾ ਹੱਥ ਮੰਗਣੇ ਤੋਂ ਡਰਦਾ
ताने मार देने लोकी मैनू सारे चन वे हुण अपनी बना ले तू अपनी बना ले ला ना लारे चन वे मैनू अपनी बना ले हो वाह पाजी वाह थैंक यू मैं मिठा खा खा के भी बकवास गल्ला करदा पाजी मिठा खा नहीं रहे पर आवाज इतनी मिठी है पाजी दी थैंक यू जी बाबे दी मेहर कृपा उन्हां दी ते तुसी अपना काम खिच के रखो कि ढिल्ला ढिल्ला नहीं पैना पा नहीं नहीं जरूरी है पूरे पूरी जोर तोड़ ना ना खाई जाना हां जी हां जी बस तुसी गिनियो ना मैं किन्ने खा रहे मेरा ध्यान ही नहीं गा मैं बस देख ही उधर रहा तुसी नहीं ध्यान दे रहे जेड़े बंदे उधरले पासे बैठे सारे ध्यान दे रहे पाजी कि किन्ने खा गए हैं चलो कोई ना पाजी एक और गल दसो तुसी छोटे होंदे जदो गान दा शौक सीगा खेडन खुडन दा शौक भी सीगा मैं सुनया तुसी बास्केटबॉल बड़ी सोहनी पुरानी गल्लां जदों करने आ ना सच्ची दिल नूं केडियां पुरानियां गल्लां ओ कुछ राज दीआं गल्लां सानूं वी दस्स ओ राज दे ही आ वी बस तुहानूं दस्सिया ते इक तां बास्केटबॉल हो गई वी ओह किवें खेडदे सी हैना बाकी बंक करना कई रहे ना स्कूल तो ਜਿਵੇਂ ਉਦੋਂ ਉਦੋਂ ਕਈ ਵਾਰੀ ਨਵੀਂ ਫਿਲਮ ਆ ਜਾਣੀ ਤਾਂ ਸੋਚਣਾ ਅੱਜ ਸਕੂਲ ਨਹੀਂ ਜਾਣਾ ਯਾਰ ਫਿਲਮਾਂ ਦੇ ਸ਼ੌਕੀਨ ਹੋ ਰਹੇ ਹਾਂ ਵੀ ਆਪਾਂ ਫਿਲਮ ਦੇਖਣ ਚੱਲਾਂਗੇ ਤੇ ਸਕੂਲ ਲੱਗਾ ਹੁੰਦਾ ਸੀ ਸਕੂਲ ਪਰ ਸਕੂਲ ਤੋਂ ਬੰਕ ਕਰ ਦੇਣਾ ਵੀ ਆਪਾਂ ਛੁੱਟੀ ਲੈ ਕੇ ਜਾਂਦੇ ਸੀ ਨਾ ਨਾ ਘਰੋਂ ਹੀ ਨਹੀਂ ਸੀ ਜਾਂਦੇ ਆਪਾਂ ਵੀ ਹਾਂ ਵੀ ਇਹ ਜ਼ਿਆਦਾ ਐਡਵਾਂਸ ਹੋ ਗਿਆ ਸੋ ਆਪਾਂ ਉਦੋਂ ਵੀ ਐਡਵਾਂਸ ਚੱਲਦੇ ਸੀ ਸੋ ਇਹ ਚੀਜ਼ਾਂ ਰਹੀਆਂ ਨਾਲ ਅਤੇ ਵੈਸੇ ਮਿੱਤਰਾਂ ਸੱਜਣਾਂ ਨਾਲ ਬਹਿਣਾ ਗੱਲਾਂ ਬਾਤਾਂ वैसे तो चलो सारी इकट्ठे काम करते हैं असीं नाल रहिंदे वी आ कई वारी मिलदे वी आ सो मैं पिछले कुछ टाइम तो थोड़ा जिहा ज्यादा आप दे आप च मेरा फोकस रहा है अपने कम्मां दे विच ते कई वारी घट मिलना ते उदां मेरे मेरे जिहड़े वधिया जिहड़े मेरे यार आ जिन्हां नाल मैं अक्सर टाइम कढ़दा करतार चीमा भाई ਜਿਹੜੇ ਐਕਟਰ ਨੇ ਜਿਨ੍ਹਾਂ ਦੀ ਤੁਸੀਂ ਮੂਵੀਜ਼ ਨੂੰ ਪਿਆਰ ਕਰਦੇ ਹੋ ਗਗਨ ਕੋਕਰੀ ਵੀਰਾ ਗਗਨ ਕੋਕਰੀ ਹਾਂ ਅਸੀਂ ਇਕੱਠੇ ਰਹਿੰਦੇ ਹਾਂ ਤੇ ਹਰਫ ਬਾਈ ਹਰਫ ਬਾਈ ਹਰਫ ਚੀਮਾ ਤੇ ਬਾਕੀ ਵੀ ਸਾਰੇ ਚਲੋ ਭਰਾ ਹੀ ਆ ਇਹਨਾਂ ਨਾਲ ਜ਼ਿਆਦਾ ਮੇਰਾ ਥੋੜ੍ਹਾ ਜਿਹਾ ਮੋਹ ਆ ਕਿ ਮੈਂ ਹੋਰ ਬਾਈ ਦਾ ਇੱਕ ਗਾਣਾ ਆਇਆ ਸੀਗਾ ਵੀ ਕਿੱਥੋਂ ਫੜ ਲੂ ਯਾਰ ਨੀ ਤੇ ਪਰ ਪੁਰਾਣਾ ਪਾਪੀ ਹੈ ਨਾ ਕਿੱਦਾਂ ਫੜ ਲੂ ਪੁਲਿਸ ਨੀ ਤੇਰਾ ਯਾਰ ਪੁਰਾਣਾ ਪਾਪੀ ਹੈ ਜਦੋਂ ਉਹ ਗਾਣਾ ਸੁਣਿਆ ਸੀ ਤਾਂ ਅਸੀਂ ਐਪਰੀਸ਼ੀਏਟ ਕੀਤਾ ਬਾਈ ਨੂੰ ਵੀ ਵਧੀਆ ਉਹ ਚੀਜ਼ਾਂ ਸੋਹਣੀਆਂ ਸਭ ਤੋਂ ਮਤਲਬ ਕਹਿੰਦੇ ਸੋਹਣੀ ਮਾਡਲ ਕੌਣ ਲੱਗਦੀ ਤੁਹਾਨੂੰ ਪੰਜਾਬੀ ਇੰਡਸਟਰੀ ਦੇ ਵਿੱਚ ਅੱਛਾ ਅੱਛਾ ਐਕਟ੍ਰੈਸ ਮਾਡਲ ਮਤਲਬ ਕੋਈ ਵੀ ਇੱਕ ਨਾਮ ਹਾਂ ਮੈਂ ਲੇਟੈਸਟ ਜਿਹੜਾ ਗਾਣਾ ਪਿੱਛੇ ਕੀਤਾ ਸੀ ਆਪਣੀ ਬਣਾਲਾ ਸੋਨੀਆ ਮਾਨ ਮੈਨੂੰ ਵਧੀਆ ਉਹਦੀ ਪਰਸਨੈਲਿਟੀ ਹਾਂਜੀ ਹਾਂਜੀ ਹਾਂ ਤੇ ਬਾਲੀਵੁੱਡ 'ਚ ਜੇ ਆਪਾਂ ਗੱਲ ਕਰੀਏ ਬਾਲੀਵੁੱਡ 'ਚ ਆਲੀਆ ਭੱਟ ਆਲੀਆ ਭੱਟ ਹਾਂ ਆਲੀਆ ਭੱਟ ਲਈ ਇੱਕ ਗਾਣਾ ਡੈਡੀਕੇਟ ਕਰਨਾ ਚਾਹੋਗੇ ਤਾਂ ਕਿਹੜਾ ਕਰੋਗੇ ਕਿਉਂਕਿ ਮੈਨੂੰ ਬੜੀ ਕਿਊਟ ਲੱਗਦੀ ਹੈ ਤੁਹਾਡੇ ਵਰਗੀ ਤੁਸੀਂ ਵੀ ਬਹੁਤ ਕਿਊਟ ਹੋ ਪਤਾ ਤੁਹਾਨੂੰ ਹਾਂ ਤਾਂ ਹੀ ਮੈਨੂੰ ਵਧੀਆ ਲੱਗਦੀ ਹੈ ਕਿਊਟ ਨੂੰ ਕਿਊਟ ਅਟਰੈਕਟ ਕਰਦਾ ਹੁਣ ਆਪੇ ਸਮਝ ਲਓ ਮੈਨੂੰ ਕੀ ਅਟਰੈਕਟ ਕਰੂਗਾ ਮੈਂ ਤਾਂ ਕਿਊਟ ਜਮਾ ਨਹੀਂ ਮੈਨੂੰ ਮੇਰੇ ਵਰਗੀ ਅਟਰੈਕਟ ਕਰੂਗੀ ਨਹੀਂ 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 ਵਧੀਆ ਉਹ ਚੀਜ਼ਾਂ ਅਸੀਂ ਐਪਰੀਸ਼ੀਏਟ ਕਰਦੇ ਹਾਂ ਉਹਨਾਂ ਦੇ ਕੰਮ ਨੂੰ ਉਹਨਾਂ ਦੀ ਪਰਸਨੈਲਿਟੀ ਨੂੰ ਤੇ ਭਾਜੀ ਹੁਣ ਆਪਾਂ ਜੇ ਗੱਲ ਕਰੀਏ ਫਿਊਚਰ ਪਲਾਨਸ ਦੀ ਹਾਂਜੀ ਹਾਂਜੀ ਮੂਵੀਜ਼ ਮਾਵੀਜ਼ ਦਾ ਕੀ ਪਲਾਨ ਬਣ ਰਿਹਾ ਹੈ ਮੂਵੀਜ਼ ਕਰਨੀਆਂ ਨੇ ਹਾਂ ਕੀ ਪਲਾਨ ਹੈ ਇੱਕ ਵਾਰੀ ਸਾਨੂੰ ਸਾਰਿਆਂ ਨੂੰ ਦੱਸੋ ਪਲਾਨ ਇਹ ਆ ਕਿ ਮੂਵੀ ਕਰਾਂਗੇ ਜੀ ਬਹੁਤ ਜਲਦੀ ਮੂਵੀ ਕਰਾਂਗੇ ਤੇ ਕੁਝ ਆਫਰ ਆਏ ਵੀ ਆ ਵੀ ਮੂਵੀ ਕਰੋ ਕੀ ਬਾਤ ਹੈ ਭਾਜੀ ਉਹ ਆਪਾਂ ਜੇ ਥੋੜਾ ਉਹਦੇ ਤੇ ਕਰੀ ਜਾਂਦੇ ਆ ਵਰਕ ਕਰੀ ਜਾਂਦੇ ਆ ਤੇ ਵਧੀਆ ਸਬਜੈਕਟ ਵਧੀਆ ਗੱਲਬਾਤ ਵਧੀਆ ਪਰਿਵਾਰਕ ਚੀਜ਼ ਆਪਾਂ ਪੇਸ਼ ਕਰਾਂਗੇ ਹਨਾ ਜਿੱਦਾਂ ਦੇ ਅਸੀਂ ਹੈਗੇ ਆ ਪਰਿਵਾਰਕ ਮਤਲਬ ਕਰੇ ਫੈਮਲੀਅਰ ਮਤਲਬ ਫੈਮਲੀ ਨਾਲ ਬਹੁਤ ਜ਼ਿਆਦਾ ਲਗਾਵ ਹੈ ਮੈਨੂੰ ਪਤਾ ਲੱਗਿਆ ਲਗਾਵ ਕਿਉਂਕਿ ਅਸੀਂ ਖੁਦ ਪਿੰਡਾਂ 'ਚ ਰਹਿਣ ਵਾਲੇ ਜੱਟ ਹਾਂ ਸੋ ਫੈਮਲੀ ਆ ਘਰੇ ਦਾਦੀ ਮੰਮਾ ਸਾਰੇ ਹਨਾ ਰਹਿੰਦੇ ਆ ਸੋ ਜਦੋਂ ਵੀ ਕੋਈ ਨਵੀਂ ਚੀਜ਼ ਆਉਂਦੀ ਹੈ ਤਾਂ ਉਹਨਾਂ ਨੂੰ ਇੱਕ ਬੜੀ ਇੱਕ ਉਮੀਦ ਹੁੰਦੀ ਆ ਕਿ ਹਨਾ ਸਾਡੇ ਮੁੰਡੇ ਦਾ ਗਾਣਾ ਕੁਛ ਕਰੂਗਾ ਹਾਂ
सो साडा फर्ज बनता कि उन्होंने उन्होंने लिए कोई को, जी चीज़ वो देख सकन साढ़े नाल बैठ के तो मेरा फोकस ऑलवेज यही रहता कि आप वधिया एक हाँ चंगी चीज़ करिए चंगी वीडियो करिए जी सारे बैठ के देख सकीए तुसी मेरे जिन्हें भी गाने हुण तक आए आ सारे तुसी देख सकते हो भी आप सारे इकट्ठे बैठ के देख सकते हाँ मैं भी अपने घर दे नाल बह के आराम नाल देखदा कोई शर्म शुरम नहीं आती लगता भी हाँ एक ऐदा दी चीज़ है सारे देख सकते हैं इकट्ठे बह के भाजी नूं बहुत ज़्यादा एप्रीशिएट करता मतलब इहदे नाल ना होर ज़्यादा बंदा लगाव होता है बंदा बहुत कैम जी चीज लेके आया हाँ, हाँ, चैनल चेंज नहीं करना पैंदा देखदे देखदे है ना लाजमी जरूरी है हां जी हां जी ते पाजी फैमिली दे विच सब तो ज्यादा क्लोज की दे हो तुसी फैमिली च मेरे फादर साहब जदों छोटे हुंदे तो ना मेनू ज्यादा डैड नाल हुंदा सी क्योंकि उन्हां नूं चाह सी भी मैं कलाकार बना पर जिवें जिवें समां लंघदा गया तो उस तो बाद ना फिर एकदम जिंदगी च एक मोड़ आ गया कि मेरे फादर साहब डैथ हो गई उन्हां दी ते पूरे हो गए तो उन्होंने बहुत ज़्यादा चाह सीगा कि मैं तेनों वड्डे होकर सिंगर बनाना तो जो क्योंकि उन्होंने जो भी फ्रेंड आते घरे या कोई भी आ गया तो उन्हें कहना चल मताब गाना सुना है ना चाह हों ना तो उदो मैं पता भी मैं रात को नाले रोटी खवादा सी नाले मैं थाली फड़ के ना फिर ऐ वजाउंदा हुंदा सी थाली ते ते उत्थे फिर गाने गाने ते बस फिर फाल साहब दे जाण तो बाद फिर एकदम मैं इंडस्ट्री च इधर एंटर किया ते अज परमात्मा जिथे भी ने उन्हां नूं फादर साहब जिथे भी ने मतलब खुश बिल्कुल बिल्कुल वो देख रहे ने ते उन्हां दा आशीर्वाद मेरे नाल ते उदा फिर मम्मा मेरियां भैणां ते मेरे चाचे ताए सारे नूं पता सीगा कि इन्हें ही कम करना इन्हें होर कुछ नहीं करना सो तन ता ही सारे ने मैनू हलाशेरी दी मैं एप्रीशिएट किया तो इतने तक पहुँचाया मैं सारे ने आशीर्वाद पेरेंट्स हाँ जी हाँ जी माँ प्यो तो वड्डी चीज़ कोई नहीं साड़ी साड़ी लाइफ हाँ जी हाँ जी हाँ जी आप गल करिए सुनो सरदार जी फाइनली हाँ जी सुनो सरदार जी सुनना है हुन पहला उस तो बाद सुनो सरदार जी सुनो सरदार जी ते मिठा तुसी भी खाओ पहला मिठा हां हुन तक खाना पेगा ट्रेनर ने कुछ भी कहा नवा गाना आया कोई गल नहीं मैं आपा माफी मांग लेंगे जाके भी चलो कोई नहीं ट्रेनर परेशान होगा माफी क्यों मांग रहे है हां वो माफी दा मांग रहे हैं जी या देखो इना दी चीयर कर दे देना चीयर लो जी अपना चीयर ही वखड़ा हुंदा थैंक यू सुनो सरदार जी गीत नु आपा अजे 2 दिन होया ते काफी ज्यादा व्यूज काफी ज्यादा तुसी एप्रिशिएट कर रहे हो गाने नू वीडियो नू बहुत पसंद किया ऑडियो अपना पहला रिलीज़ हो गया सी ना कुछ दिन पहला सो उदे ते भी सानू वीडियोज़ बन बन के आउंदियां सी भी जिवें तुसी बनाती किसी होर ने बनाती अपने फैनस ने बनाती ते असी वो शेयर करदे हुंदे सी पेज ते ते उन्होंने उड़ीक सी अपनी ऑफिशियल वीडियो कदों आऊगी सो वो उड़ीक दा हाँ वो वेट दा जिहड़ा मैनूं लग्गिया कि वो मुल पै गया अपना वीडियो दे जरिए कि सारे ने बड़ी पसंद कीती तो गाना सुना दईए आपां हाय तरस दे कन मेरे मिठा कद बोले तू वे ना सोनिया वे कुंडी दिल वाली खोले तू कोल होवे तां वी मेरे कला पन जापे कोल होवे तां वी मेरे कला पन जापे फिकरां ने जिंद मेरी सूली टंगती ओए भुखियां प्यार दी सुनो सरदार जी होर केड़ा जट्टी थोड़ी जान मंगदी भुखियां प्यार दी सुनो सरदार जी होर केड़ा जट्टी थोड़ी जान मंगदी ਬਹੁਤ ਸੋਹਣਾ ਸੌਂਗ ਮਤਲਬ ਇਹਦਾ ਹਿੱਟ ਹੋਣਾ ਤਾਂ ਲਾਜ਼ਮੀ ਸੀਗਾ ਭਾਜੀ ਬਿਲਕੁਲ ਜੀ ਫੇਵਰੇਟ ਸੌਂਗ ਹੈ ਜੇ ਮੈਂ ਤੁਹਾਨੂੰ ਕਹਾਂ ਕਿ ਬਾਲੀਵੁੱਡ ਦਾ ਕਿਹੜਾ ਸੌਂਗ ਤੁਹਾਡਾ ਫੇਵਰੇਟ ਸੌਂਗ ਹੈ ਤੇ ਆਪਾਂ ਇੱਕ ਵਾਰੀ ਹਿੰਦੀ ਸੌਂਗ ਸੁਣਾਈਏ ਸਾਨੂੰ ਹਾਂਜੀ ਹਿੰਦੀ ਸੌਂਗ ਮੈਂ ਸੁਣਦਾ ਸੀ ਜਿਹੜੀ ਮੂਵੀ ਆਈ ਸੀ ਨਾ ਦਿਲ ਤੂੰ ਸੰਭਲ ਜਾ ਜ਼ਰਾ ਫਿਰ ਮੁਹੱਬਤ ਕਰਨ ਚਲਾ ਹੈ ਤੂੰ ਦਿਲ यही रुक जा जरा फिर मोहब्बत करने चला है तू ये मेरा फेवरेट गाना है मैं सुनता हूं ना इकला थोड़ा नहीं थोड़ा मेरा भी बहुत फेवरेट गाना है ते साडी उम्र दे हर बंदे दा ये फेवरेट गाना होना भाई बहुत सोहना बहुत सोहना गाना गाया भी गया ते बहुत सोहना फिल्म आया भी गया सी बिल्कुल ते इमरान हाशमी दे तो सारे गाने हुंदे भाई बहुत सोहने बहुत बढ़िया जी बहुत बढ़िया है ना भाई ते भाई अपने वालों मतलब एक बाहर बंदे एक देसी पंच हुंदा है लाइफ च हाँ जी जिदा मेरा देसी पंच मेरे सामने पे है ये वो चीज है जड़ी मेनू मोटिवेट कर दे कि जा मुंडे आगे वध होर कर कुछ नवा होर रसगुल्ले खा अपना लाइफ का देसी पंच है जड़ा वो मेरा ज्यादा ये रहिंदा कि एक तो मैं ना हर टाइम देखता रहना भी केड़ा गाना आया उसकी वीडियो किदां दी है भी आपां भी इदां दी घैंट वीडियो यार बनावांगे या इदां दा सब्जेक्ट आपां भी देखांगे कोई तो दूजा यह कि ज्यादा ना सिंपल रहीदा घैंट रहीदा एंड वधिया ਅਤੇ ਯਾਰਾਂ ਮਿੱਤਰਾਂ ਨਾਲ ਖੁਸ਼ ਰਹੀਦਾ ਫੂਫਾ ਆਪਣੇ ਹੈ ਨਹੀਂ ਅਤੇ ਇਹ ਚੀਜ਼ਾਂ ਕਰਕੇ ਸਾਰੇ ਜਾਣਦੇ ਆ ਸੋ ਇਹ ਆਪਣਾ ਦੇਸੀ ਪੰਚ ਆ ਜੀ
हाँ देसी पंज की गल करते करते ना मैं एक गल होर याद आई मैं कमेंट्स भरता हूँ सी फोटो के थले थोड़ी तो वो तो पहले मैं दसदा सारे पाज ने कुछ दिन पहले ना अपनी छोटे होंदे की फोटो पाई सी हाँ। एक दो तीन नहीं चार पूरी फोटो का कलाज बनाया सी भाई बंदा एदा इतो शुरू होया फिर इतने आया फिर बंदा इतने आया अज इतने हाँ कमाल की गल जी प्रेजेंट फोटो सी वो भी लाल पग च सी जी पहली फोटो थी वो भी लाल पग हाँ जी हाँ जी सारिया शुरू ची शुरू तो शुरू तो एन वधिया शुरू तो ही आप बड़े सोहने सुनखे रहे छोटे होंदे तो जो मैं छोटे होंदा सी ना तो जो मेरे एज होगी मेरे ख्याल पांच छे साल की या चार पांच साल का उदो मेरे जिहड़े वाल आ उदो मेरे कक्के वाल होंदे सी ब्राउन ब्राउन वाल है ना भी जिहड़े जिदा गोरियां दे होंदे आ ते सारे मैनूं कहिंदे सी भी इह तां गोरियां दा जवाक लगदा सो तां ही फिर तां ही तां अपना फिर सारे उह भी करदे ने गुगली बुगली गुगली गुगली बहुत तंग क्यूटनेस ओवरलोडेड रही आपणी शुरू तों साडा फूड ओवरलोडेड है शुरू तों ही आहा हां क्या बात है मैनूं बनना चाहिदा खान दा और कुछ नहीं ਭਾਈ ਹਾਂ ਫੋਟੋਜ਼ ਦੀ ਗੱਲ ਕਰ ਰਹੇ ਸੀ ਥੱਲੇ ਕਮੈਂਟ ਆ ਰਹੇ ਸੀ ਕੁੜੀਆਂ ਪ੍ਰਪੋਜ਼ ਕਰਦੀਆਂ ਤੁਹਾਡੇ ਲਈ ਨੋਰਮਲ ਗੱਲ ਹੈ ਨਾ ਅਤੇ ਲੋਕ ਕਹਿੰਦੇ ਨੇ ਕਿ ਭਾਅ ਜੀ ਨਵਾਂ ਗਾਣਾ ਕਦੋਂ ਕੱਢੋਗੇ ਨਵਾਂ ਗਾਣਾ ਕਦੋਂ ਕੱਢੋਗੇ ਹੈ ਨਾ ਤੁਸੀਂ ਫਿਰ ਜਵਾਬ ਪਰਸਨਲੀ ਪੜ੍ਹਦੇ ਹੋ ਕਮੈਂਟਸ ਨੂੰ ਨਹੀਂ ਕਈ ਵਾਰੀ ਟਰਾਈ ਕਰੀਦਾ ਜਦੋਂ ਫ੍ਰੀ ਹੋਈਏ ਵੀ ਚਲੋ ਜੇ ਕੋਈ ਸਾਨੂੰ ਲੱਗਦਾ ਵੀ ਇਹ ਜਵਾਬਦੇਹ ਚੀਜ਼ ਹੈਗੀ ਹੈ ਤਾਂ ਮੈਂ ਕਰ ਦਿੰਦਾ ਨਹੀਂ ਤਾਂ ਵੀਰੇ ਹੀ ਦੇਖਦੇ ਆ ਜ਼ਿਆਦਾ ਇੰਸਟਾਗ੍ਰਾਮ ਫੇਸਬੁੱਕ ਕੋਈ ਸੰਭਾਲਦੇ ਆ ਤਾਂ ਫਿਰ ਆਪ ਹੀ ਦੇਖ ਲੈਂਦੇ ਸਭ ਤੋਂ ਜ਼ਿਆਦਾ ਵਧੀਆ ਕਮੈਂਟ ਹੈ ਸਭ ਤੋਂ ਜ਼ਿਆਦਾ ਕੋਈ ਇੱਦਾਂ ਦੀ ਇੰਸੀਡੈਂਸ ਕੋਈ ਫੈਨ ਨੇ ਕੀਤਾ ਹੋਵੇ ਕਿ ਬਈ ਹਾਂ ਜੋ ਕਦੇ ਭੁੱਲ ਹੀ ਨਹੀਂ ਸਕਦੇ ਤੁਸੀਂ ਬਸ ਜਿਹੜੀ ਮੈਂ ਦੇਖਦਾ ਉਹਦੇ 'ਚ ਬਸ ਪਿਆਰ ਹੀ ਹੁੰਦਾ ਜੀ ਬਸ ਓਵਰਲੋਡਿਡ ਪਿਆਰ ਹੁੰਦਾ ਅਤੇ ਇੰਨੇ 'ਚ ਹੀ ਆਪਾਂ ਰਾਜ਼ੀ ਖੁਸ਼ੀ ਹੋ ਜਾਂਦੇ ਹਾਂ ਬਸ ਅਤੇ ਭਾਅ ਜੀ ਤੁਸੀਂ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ ਸਾਡੇ ਨਾਲ ਸਾਰੀਆਂ ਗੱਲਾਂ ਆਪਣੇ ਦਿਲ ਦੀਆਂ ਗੱਲਾਂ ਵੀ ਦੱਸੀਆਂ ਸਾਰਿਆਂ ਨੂੰ ਅਤੇ ਸੋਹਣੇ ਸੋਹਣੇ ਜਿਹੇ ਸੌਂਗਸ ਵੀ ਸੁਣਾਏ ਅਤੇ ਤੁਸੀਂ ਸਾਨੂੰ ਆਪਣਾ ਵੈਲਿਊਏਬਲ ਕੀਮਤੀ ਟਾਈਮ ਦਿੱਤਾ ਉਹਦੇ ਲਈ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਦੇਸੀ ਪੰਚ ਹੋ ਜਾਏ ਹਾਂਜੀ ਹਾਂਜੀ ਬਿਲਕੁਲ ਅਤੇ ਸਾਰਿਆਂ ਨੂੰ ਦੇਸੀ ਪੰਚ ਕਰਕੇ ਅਸੀਂ ਐਂਡ ਕਰਾਂਗੇ 1 2 3 ਦੇਸੀ ਪੰਚ kapru.com ਪੰਜਾਬ ਦਾ ਇੱਕੋ ਇੱਕ ਯੂਥ ਪੋਰਟਲ ਐਂਟਰਟੇਨਮੈਂਟ ਦਾ ਦੇਸੀ ਪੰਚ